ਮਸ਼ਹੂਰ ਹੈ। ਮੈਂ ਉਹਨਾਂ ਬੰਦਿਆਂ ਨੂੰ ਦੱਸਣਾ ਕਿ ਉਹਨਾਂ ਬੰਦਿਆਂ ਦੀ ਇੱਕ ਖੂਬੀ ਹੈ, ਮੌਲਵੀ ਨਾ ਬੈਠਾ ਹੋਵੇ ਤੇ ਇੰਨਾ ਬੋਲਦੇ ਨੇ, ਮੌਲਵੀ ਦੀ ਤਰੋਹ ਕਰ ਦਿੰਦੇ ਨੇ, ਤੇ ਮੌਲਵੀ ਬੈਠਾ ਹੋਵੇ ਤੇ ਚੁੱਪ ਐਸਾ ਕਰਦੇ ਨੇ, ਬੋਲੋ ਹੁੰਦੇ ਨੇ ਇਹਨਾਂ ਦਾ ਅਲਫੀ ਵਾਲੇ ਨਾਲ ਮੋਹਿਤਾ ਹੈ। ਏਡੀਆਂ ਗੱਲਾਂ ਮੈਂ ਮੱਝ ਅੱਗੇ ਕਰਾਂ ਤੇ ਉਹ ਹਿੱਲ ਪਵੇ, ਮੇਰਾ ਕੰਮ ਹੈ ਨੁਕਤਾ ਤੇ ਵੰਡ ਤੇ ਭਰੋਂ ਪੰਚਾਇਤ ਵਾਲੀਆਂ ਗੱਲਾਂ ਤੇ ਜੜਕੀਆਂ ਬੰਦ ਗੱਲਾਂ। ਜਿੱਦਣ ਮੇਰਾ ਇਸ਼ਤਿਹਾਰ ਛਪਿਆ ਸੀ ਥੱਲੇ ਇਹ ਨਹੀਂ ਸੀ ਲਿਖਿਆ ਕਿ ਅਰਬੀ ਇਬਾਰਤ ਪੜ੍ਹੇਗਾ ਤੇ ਗ੍ਰਾਮਰ ਤੇ ਬਿਆਨ ਕਰੇਗਾ, ਉਹਨਾਂ ਆਖਿਆ ਸੀ ਜਟਕਾ ਬੰਦਾ ਗੱਲਾਂ ਸਮਝਾਏਗਾ, ਤੇ ਮੈਂ ਗੱਲਾਂ ਪਿਆ ਸਮਝਾਉਣਾ। ਜਿਹੜਾ ਬੰਦਾ ਸੁਭਾਨ ਅੱਲਾ ਨਹੀਂ ਆਖੇਗਾ ਨਾ, ਮੈਂ ਭਰਾਵਾਂ ਤੋਂ ਇਜਾਜ਼ਤ ਲੈ ਕੇ ਮਜਮੇ ਦੇ ਵਿੱਚ ਆਵਾਂਗਾ, ਬੰਦੇ ਨੂੰ ਖੜਾ ਕਰਾਂਗਾ ਤੇ ਬਿਤਰਾਂ ਵਾਲੀ ਦੁਆ ਸੁਣਾਂਗਾ। ਉਹ ਤੁਹਾਨੂੰ ਆਣੀ ਕੋਈ ਨਹੀਂ, ਫੇਰ ਨਾ ਕਹੀਓ ਡੋਗਰ ਚੰਗਾ ਨਹੀਂ ਕੀਤਾ। ਸੁਭਾਨ ਅੱਲਾ ਉੱਚੀ ਕਰੋ ਤੇ ਗੱਲ ਅੱਗੇ ਟੋਰੀਏ, ਮੌਜੂ ਬੜਾ ਸਵਾਦੀ ਲੱਗਿਆ ਬੰਨਣ। ਸੁਭਾਨ ਅੱਲਾ ਕਵੇਗਾ ਤੇ ਅੱਗੇ ਬਿਆਨ ਕਰਾਂਗਾ ਨਾ ਭਰਾਵਾ, ਬੇਅਦਬੀ ਨਹੀਂ ਕਰਨੀ, ਬੰਦਾ ਪੈਦਾ ਹੋਵੇ ਤੇ ਚੰਗਾ ਹੋ ਜਾਂਦਾ, ਬੰਦਾ ਕਮੀਨਾ ਹੋਵੇ ਤੇ ਸ਼ਰੀਫ ਹੋ ਜਾਂਦਾ, ਬੰਦਾ ਬਦਬਖਤ ਹੋਵੇ ਤੇ ਸ਼ਹੀਦ ਹੋ ਜਾਂਦਾ, ਬੰਦਾ ਜਨਮੀ ਹੋਵੇ ਤੇ ਜਨਤੀ ਹੋ ਜਾਂਦਾ, ਬੰਦਾ ਬੇਨਮਾਜ਼ੀ ਹੋਵੇ ਤੇ ਨਮਾਜ਼ੀ ਹੋ ਜਾਂਦਾ, ਆ ਬੰਦਾ ਨਬੀ ਦਾ ਬੇਅਦਬ ਹੋਵੇ ਤੇ ਅਦਬੇ ਦੀ ਮਹਿਫਲ 'ਚ ਬਹਿ ਜਾਏ ਆਸ਼ਕੇ ਰਸੂਲ ਹੋ ਜਾਂਦਾ। ਇਹਦੇ ਉੱਤੇ ਕਰੋੜਾਂ ਦਲੀਲਾਂ ਦਿੱਤੀਆਂ ਜਾ ਸਕਦੀਆਂ ਨੇ। ਮੈਂ ਕਿ ਜਟਕੀ ਜੀ ਸ਼ਾਦੀ ਜੀ ਦਲੀਲ ਪਕਾਈ ਫਿਰਨਾ ਤੇ ਅੱਜ ਕੱਲ ਦਿੰਦਾ ਫਿਰਨਾ। ਬੰਦਾ ਇੱਕ ਆਪਣੇ ਰਕਬੇ ਵਿੱਚ ਬੈਠਾ ਸੀ, ਆਪਣੇ ਮੁਰੱਬੇ ਵਿੱਚ ਬੈਠਾ ਸੀ, ਆਪਣੀ ਜ਼ਮੀਨ ਵਿੱਚ ਬੈਠਾ ਸੀ। ਰਕਬਾ ਮੁਰੱਬਾ ਜ਼ਮੀਨ ਪੈਲੀ ਬੰਦਾ ਬੈਠਾ ਸੀ, ਇਕੱਲਾ ਫੁੱਲ ਗਰਮੀ ਦਾ ਮਹੀਨਾ ਸੀ, ਜੂਨ ਜੁਲਾਈ ਦਾ ਪੂਰੀ ਗਰਮੀ ਸ਼ਬਾਬ ਉੱਤੇ ਸੀ, ਬੰਦਾ ਬੈਠਾ ਸੀ ਆਪਣੀ ਜ਼ਮੀਨ ਵਿੱਚ। ਉਹਦੀ ਜ਼ਮੀਨ ਦੇ ਵਿੱਚ ਇੱਕ ਰਾਹ ਗੁਜ਼ਰਦਾ ਸੀ, ਉਸ ਰਾਹ ਦੇ ਉੱਤੋਂ ਇੱਕ ਮੁਸਾਫਰ ਗੁਜ਼ਰਿਆ। ਇਹ ਬੰਦਾ ਬੈਠਾ ਸੀ ਰਕਬੇ ਵਿੱਚ, ਇਹਦੇ ਰਕਬੇ ਵਿੱਚ ਇੱਕ ਬੇਰੀ ਦਾ ਬੂਟਾ ਸੀ, ਬੇਰੀ ਦੇ ਬੂਟੇ ਦੇ ਥੱਲੇ ਮੰਜੀ ਡੱਠੀ ਸੀ, ਬੰਦਾ ਮੰਜੀ ਦੇ ਉੱਤੇ ਬੈਠਾ ਸੀ। ਇਹ ਮੁਸਾਫਰ ਤੇ ਅਜਨਬੀ ਜਦੋਂ ਕੋਲੋਂ ਲੰਘਿਆ, ਇਹਨੇ ਸਲਾਮ ਕੀਤਾ, ਇਸ ਬੰਦੇ ਨੇ ਸਲਾਮ ਦਾ ਜਵਾਬ ਦਿੱਤਾ। ਉਸ ਮੁਸਾਫਰ ਆਖਿਆ, ਭਰਾ ਅਗਰ ਇਜਾਜ਼ਤ ਦੇਵੇ ਤੇ ਮੈਂ ਤੇਰੀ ਜ਼ਮੀਨ ਵਿੱਚ ਇਹ ਬੇਰੀ ਦੇ ਬੂਟੇ ਥੱਲੇ 2 ਮਿੰਟ ਸਾਹ ਕੱਢ ਲਵਾਂ, ਬਹਿ ਜਾਵਾਂ। ਇਹ ਬੰਦਾ ਦੇ ਹੈਤ ਨਸੇ ਸੀ, ਇਹਨਾਂ ਜਿੱਦਾਂ ਜਵਾਬ ਦਿੱਤਾ ਕਲੇਜੇ ਠੰਡ ਪੈ ਗਈ। ਇਸ ਆਖਿਆ, ਭਰਾ 2 ਮਿੰਟ ਨਾ ਬਹਿ, 2 ਘੰਟੇ ਬਹਿ, ਜਿੱਥੋਂ ਲੈ ਗਿਆ ਜ਼ਮੀਨ ਦਾ ਤਲਕ, ਜ਼ਮੀਨ ਮੇਰੀ ਨਹੀਂ, ਮੈਂ ਤੂੰ ਆਰਜ਼ੀ ਮਾਲਕ ਹਾਂ, ਹਕੀਕੀ ਮਾਲਕ ਕੱਲ ਵੀ ਮੁਹੰਮਦ ਦਾ ਰੱਬ ਸੀ, ਅੱਜ ਵੀ ਮੁਹੰਮਦ ਦਾ ਰੱਬ ਹੈ। ਇਹ ਬੰਦਾ ਉਸ ਬੰਦੇ ਦੀ ਬੇਰੀ ਦੇ ਥੱਲੇ ਬਹਿ ਗਿਆ। ਇਹਨੇ ਦੂਜਾ ਸਵਾਲ ਕੀਤਾ, ਭਰਾ ਮੈਂ ਮੁਸਾਫਰ ਹਾਂ, ਮੈਨੂੰ ਪਾਣੀ ਪਿਲਾ। ਇਸ ਆਖਿਆ, ਪਾਣੀ ਲੱਖ ਵਾਰੀ ਪੀ, ਅਲਹਮਦੁਲਿਲਾ ਮੈਂ ਸ਼ਿਮਰ ਤੇ ਯਜ਼ੀਦ ਦਾ ਮੰਨਣ ਵਾਲਾ ਨਹੀਂ, ਮੇਰੇ ਮੁਰਸ਼ਦ ਦਾ ਨਾਂ ਹੁਸੈਨ ਹੈ। ਮੈਂ ਇੱਥੇ ਠਹਿਰ ਕੇ ਤੇ ਨਿਹਾਇਤ ਇਹਤਰਾਮ ਨਾਲ ਤੇ ਮਿੰਨਤ ਤਰਲੇ ਨਾਲ ਤੇ ਤੁਹਾਡਾ ਸੱਜਣਾ ਦੇ ਪੈਰਾਂ ਤੇ ਹੱਥ ਰੱਖ ਕੇ ਤਾਂ ਕਿ ਬਲੱਡ ਪ੍ਰੈਸ਼ਰ ਨਾ ਤੁਹਾਨੂੰ ਤੰਗ ਕਰੇ, ਫਿਰ ਇੱਕ ਲਫ਼ਜ਼ ਪਿਆ ਨਾ, ਨਲਕਾ ਲਵਾਇਆ ਹੀ ਤੇ ਮਿੱਠਾ ਨਿਕਲ ਆਇਆ। ਇਹ ਨਾ ਆਖਿਆ ਕਰ ਮੇਰੇ ਚਾਚੇ ਦਾ ਮੁੰਡਾ ਨਾ ਭਰੇ ਤੇ ਮੇਰੀ ਬਰਾਦਰੀ ਨਾ ਭਰੇ ਤੇ ਮੇਰਾ ਸ਼ਰੀਕਾ ਨਾ ਭਰੇ। ਓਏ ਪਾਣੀ ਬੰਦ ਕਰਨਾ ਯਜ਼ੀਦ ਦਾ ਕੰਮ ਹੈ, ਪਾਣੀ ਦਾ ਲੰਗਰ ਚਲਾਉਣਾ ਹੁਸੈਨ ਦਾ ਕੰਮ ਹੈ। ਜੇ ਹੁਸੈਨੀ ਹੈ ਤੇ ਪਾਣੀ ਦੇ ਉੱਤੇ ਕਬਜ਼ਾ ਨਾ ਕਰ, ਪਾਣੀ ਦਾ ਲੰਗਰ ਆਪ ਕਰ, ਤੂੰ ਰੱਬ ਦੇ ਬੰਦਿਆਂ ਨੂੰ ਪਾਣੀ ਪਿਲਾ। ਅੱਲਾਹ ਦਾ ਕਿਆਮਤ ਵਾਲੇ ਦਿਨ ਮੈਂ ਮਹਿਬੂਬ ਦੇ ਹੱਥੋਂ ਹੌਜ਼ੇ ਕੌਸਰ ਨਾ ਪਿਲਾਵਾਂ ਤੇ ਮੈਨੂੰ ਮੁਹੰਮਦ ਦਾ ਰੱਬ ਕੋ ਰੱਖੇਗਾ। ਮੌਸਮ ਬੜੀ ਠੰਡੀ ਹੈ ਤੇ ਮਹਿਫਲ ਬੜੀ ਸਵਾਦੀ ਬਣੀ ਹੈ, ਪਰ ਤੁਸੀਂ ਸੁਭਾਨ ਅੱਲਾਹ ਜ਼ਰਾ ਨਹੀਂ ਪਾਉਂਦੇ। ਇੱਕ ਵਾਰੀ ਮੇਰਾ ਦਿਲ ਚਾਹੁੰਦਾ, ਜਿਹੜਾ ਜਿਹੜਾ ਬੰਦਾ ਆਪਣੇ ਘਰੇ ਵਾਅਦਾ ਕਰਕੇ ਆਇਆ ਕਿ ਮੈਂ ਮੌਲਵੀ ਡੋਗਰ ਨਾਲ ਨਹੀਂ ਬੋਲਣਾ, ਉਹਦੀ ਤੇ ਮਜਬੂਰੀ ਹੈ, ਤੇ ਜਿਹੜੇ ਬੰਦੇ ਦਾ ਵਾਅਦਾ ਕੋਈ ਨਹੀਂ ਨਾ, ਇੱਕ ਵਾਰੀ ਜ਼ਰਾ ਮੁਹੱਬਤ ਨਾਲ ਸੁਭਾਨ ਅੱਲਾਹ ਇਰਸ਼ਾਦ ਫਰਮਾਏ, ਮੈਂ ਜਦੋਂ ਬੇਰੀ ਦੇ ਬੂਟੇ ਦੀ ਮਿਸਾਲ ਦਾ ਨਤੀਜਾ ਕੱਢਾਂਗਾ ਤੇਰੇ ਕਲੇਜੇ ਕੱਢ ਪਾ ਦਿਆਂਗਾ ਇਰਸ਼ਾਦ। ਪਹਿਲਾ ਨੰਬਰ ਬੇਰੀ ਦੇ ਬੂਟੇ ਦੇ ਥੱਲੇ ਬੈਠਾ ਤੇ ਫਿਰ ਅਸੀਂ ਪਾਣੀ ਪੀਤਾ, ਪਾਣੀ ਪੀ ਕੇ ਇਸ ਮੁਸਾਫਰ ਤੀਜੀ ਗੱਲ ਕੀਤੀ,
ਉਹਦੇ ਕਹਾ ਭਰਾ ਅਗਰ ਇਜਾਜ਼ਤ ਦੇਵੇ ਆ ਬੇਰੀ ਤੇਰੀ ਪੱਕੀ ਹੈ ਦੋ ਚਾਰ ਬੇਰ ਨਾ ਖਾ ਲਵਾਂ ਉਹਦੇ ਕਹਾ ਦੋ ਚਾਰ ਨਾ ਖਾ ਪੱਚੀ ਤਰੀ ਖਾ ਮਗਰ ਆਪ ਨਾ ਖਾ ਮੈਂ ਤੈਨੂੰ ਤੋੜ ਕੇ ਦੇਵਾਂਗਾ ਮੈਂ ਲੰਗਰ ਪੇਸ਼ ਕਰਾਂਗਾ ਇਸ ਬੰਦੇ ਬੇਰ ਤੋੜ ਕੇ ਦਿੱਤੇ ਇਸ ਬੰਦੇ ਪਹਿਲਾ ਬੇਰ ਤੋੜ ਕੇ ਜਦੋਂ ਮੂੰਹ ਚ ਪਾਇਆ ਬੇਰ ਨਿਹਾਇਤ ਖੱਟਾ ਸੀ ਬੇਰ ਨਿਹਾਇਤ ਤੁਰਸ਼ ਸੀ ਬੇਰ ਨਿਹਾਇਤ ਖੱਟਾ ਸੀ ਬੇਰ ਨਿਹਾਇਤ ਤੁਰਸ਼ ਸੀ ਇਹ ਫਲਾਂ ਵਿੱਚ ਫਲ ਮਿੱਠੇ ਵੀ ਹੁੰਦੇ ਨੇ ਫਲਾਂ ਵਿੱਚ ਫਲ ਖੱਟੇ ਵੀ ਹੁੰਦੇ ਨੇ ਉਂਜ ਜੈਸੇ मेरे नाल तुसा इतफाक करो ना गल सिर्फ फलां दी नहीं बंदियां विच भी बंदे खट्टे हुंदे ने बंदियां विच भी बंदे मिठे हुंदे ने जिहड़ा बंदा नुक्ते दी गल सुने वंड दी गल सुने परों पंचायत दी गल सुने नुक्ते दी गल सुने अकीदे दी गल सुने ते सुभान अल्लाह कह के मौलवी नूं दाद ना देवे उहनूं खट्टा कह जांदा है ते जिहड़ा चंगी गल सुन के मूँह चों सुभान अल्लाह फरमावे उहनूं मिठा कह जांदा मैं बेरी की तकरीर कर नहीं आया हूं मैं जी मिसाल का नतीजा लगिया दे मिसाल देना खिताबत का हिस्सा है सुन्नत है मेरे पाक रब की अल्लाह का मैं मच्छर की मिसाल भी दिना ताकि मेरे बंदे दीन समझने में आसानी महसूस कर लो इस बंदे पानी पीता यह बंदा बेरी थले बैठा इस बंदे फेर खाधा बेर खाने तो बाद इस बंदे आखिया कैसे उस मुसाफर भरा तू मैनू पानी पिलाया तेरी मेहरबानी मैनू छां थले बिठाया तेरी मेहरबानी बेर खवाया तेरी मेहरबानी बेरी तेरी खटी है ते मैं बड़ा नसली बंदा ते मेरे पापे मैनू आख्या सी कि अगर कोई जिंदगी च इशान करे ना इशान का बदला पुत्र इशान देना चाहिए तू मेरे ते इशान किया तू मेरी खिदमत की है अगर तू इजाजत देवे ते मैं खट्टी बेरी नू मिठा करन दा तरीका जानदा या अल्लाह जिहड़ा बंदा मेरे नाल नहीं बोलता मेरी दुआ है मुसाफर दी घर जावे बच्चियां दी मां भी अल्लाह करे ना बोले सुभान अल्लाह जिहड़ा जिहड़ा चाहुंदा ना भी ये माशाल्लाह बोल चल बंद होवे ओ बंदा चुप कर लवे ते बाकी सुभान अल्लाह फरमाओ सुभान अल्लाह मेरीयां धीयां बैठियां ने महफिल विच मेरीयां मावां बैठियां ने महफिल विच इहनां धीयां आले पासे जिहड़ा मैली अख वेखे ओनू शिमर आख्या जांदा है ਜਿਹੜਾ ਇਹਨਾਂ ਧੀਆਂ ਨੂੰ ਵੇਖ ਕੇ ਆਖੇ ਇਹ ਮੇਰੀਆਂ ਉਂਝ ਧੀਆਂ ਨੇ ਜਿਵੇਂ ਮੈਂ ਧੀ ਘਰ ਛੱਡ ਕੇ ਆਇਆ ਉਹਨੂੰ ਹੁਸੈਨ ਦਾ ਮੁਰੀਦ ਆਖਿਆ ਜਾਂਦਾ ਹੈ ਮੇਰੀ ਬਾਤ ਸੁਣੋ ਜ਼ਰਾ ਤਵੱਜੋ ਨਾਲ ਮੈਂ ਕੀ ਪਿਆਉਣਾ ਆ ਸਾਖਿਆ ਪੁਰਾ ਕਰ ਇਜਾਜ਼ਤ ਦੇਵੇ ਮੈਂ ਖੱਟੀ ਬੈਰੀ ਮਿੱਠੀ ਕਰਨਾ ਦਾ ਤਰੀਕਾ ਜਾਣਨਾ ਹੋ ਸਕਿਆ ਜੀ ਕਰ ਇਸ ਬੰਦੇ ਨੇ ਉਸ ਬੇਰੀ ਨੂੰ ਪੇਵਨ ਚੜਾ ਦਿੱਤਾ ਸਾਲ ਲੰਘ ਗਿਆ साल तो बाद बेरी ने फल चुकिया बेरी नू नवे बेर लगे जेड़ा बंदा बेर तोड़ के खावे ते मिठा जेड़ा खावे मिठा एक बाबा कह लग्या जिंद वड्डा बेरी तुहाडी ते खट्टी सी पिछले साल भी खट्टी उदों पिछले साल भी खट्टी तेरे अपे दे जमाने विच भी खट्टी तेरे दादे दे जमाने विच भी खट्टी पचास साल हो गए तुहाडे मुरब्बे विच बेरी है ते है सी खट्टी जेड़ा बंदा नहीं बोलेगा मेरा कलेजा निकल जाएगा और कारीगर का हाथ लग जाए ते खट्टी बेरी मिठी हो जाती है बंदा अदब वाले बंदे दी महफिल विच आ जाए ਬੇਅਦਬਾ ਬੰਦਾ ਵੀ ਹੋਵੇ ਤੇ ਸਾਰਾ ਦੇ ਬਾਬੇ ਦੇ ਅਦਬ ਵਾਲਾ ਕਿਉਂ ਨਹੀਂ ਹੋ ਸਕਦਾ ਮੇਰੀ ਤਕਰੀਰ ਦਾ ਪਹਿਲਾ ਨੁਕਤਾ ਤੇ ਪਹਿਲੀ ਗੱਲ ਖਤਮ ਹੋ ਗਈ ਮਿਸਾਲ ਕੀ ਦਿੱਤੀ ਹੈ ਮੈਂ ਬੇਅਦਬੀ ਨਹੀਂ ਕਰਨੀ ਬੇਅਦਬੇ ਬੰਦੇ ਦੀ ਮਹਿਫਲ ਨਹੀਂ ਕਰਨੀ ਬੱਚਿਆਂ ਨੂੰ ਇਲਮ ਪੜ੍ਹਾਓ ਤੇ ਭਾਵੇਂ ਨਾ ਪੜ੍ਹਾਓ ਬੱਚਿਆਂ ਨੂੰ ਡਿਗਰੀ ਲੈ ਕੇ ਦਿਓ ਤੇ ਭਾਵੇਂ ਨਾ ਲੈ ਕੇ ਦਿਓ ਬੱਚਿਆਂ ਨੂੰ ਸਕੂਲੇ ਕੱਲੋ ਤੇ ਭਾਵੇਂ ਨਾ ਕੱਲੋ ਓਏ ਕੁਰਾਨ ਦੇ 30 ਪਾਰਿਆਂ ਦਾ ਵਾਸਤਾ ਜੇ ਓਏ ਬੱਚਿਆਂ ਨੂੰ ਬੇਅਦਬ ਨਾ ਬਣਾਣਾ ਅਗਰ ਤੇਰਾ ਬੱਚਾ ਬਾਅਦਬ ਹੈ ਤੇ ਅਲਹਮਦੁਲਿਲਾ ਤੂੰ ਆਸ਼ਕੇ ਰਸੂਲ ਹੈ ਤੇਰੇ ਜਨਾਜ਼ੇ ਤੋਂ ਬਾਅਦ ਵੀ ਤੇਰਾ ਪੁੱਤਰ ਤੇਰੇ ਵਾਸਤੇ ਦੁਆ ਕਰੇਗਾ ਤੇਰੇ ਮਰਨ ਤੋਂ ਬਾਅਦ ਵੀ ਯਾ ਰਸੂਲ ਅੱਲਾ ਦੀਆਂ ਸਦਾਵਾਂ ਬੁਲੰਦ ਕਰੇਗਾ ਖੈਰ ਸਾਰੀ ਮੁਕਰੀ ਅਦਬ ਤੇ ਬੇਅਦਬੀ ਕਰਨੀ ਵੀ ਨਹੀਂ ਤੇ ਬੇਅਦਬੇ ਬੰਦੇ ਦੀ ਮਹਿਫਲ ਵਿੱਚ ਬਹਿਣਾ ਵੀ ਨਹੀਂ ਆਇਆ ਹੋਇਆ
मेरे नबी पाक ने फरमाया, सरकार का फरमाने पाक है, हदीस का मफहूम है। सरकार फरमाते हैं कि हजरत अब्दुल्ला पाक तो लेके हजरत आदम पाक तक, ध्यान रखना भाई, जनाबे आदम तो लेके जनाबे अब्दुल्ला पाक तक, या जनाबे अब्दुल्ला तो लेके जनाबे आदम पाक तक, जनाबे हव्वा तो लेके जनाबे आमना पाक तक, या जनाबे आमना तो लेके जनाबे हव्वा पाक तक। मेरा नबी आंदा है कि मेरा पाक नूर जिन्ने मर्दा दे जिस्म विचो आया मर्द पाक सन, जिन्या मामा दे जिस्म विचो आया मामा पाक सन। फरमाया जेड़े बुजुर्गां दे जिस्म चो मेरा नूर आया ना, जिन्ने मर्द सन उन्हां विच कोई मुशरक कोई नहीं सी, जिन्या मामा सन उन्हां विच काफरा कोई नहीं सी। फरमाया आप ही पाक ते जेड़ियां हस्तियां दे विचो आया ओ हस्तियां भी रब ने पाक बनाईया ने। ملازم حسین ڈوگرے تیرے پہلے موضوع نال اس گل دا کی آپس وچ رابطے میں دسنا، جڑے بندے بے ادب نے ادب دی محفل نہیں بیندے، کوئی نہ جی سرکار دی گل کرو، حضور دی سیرت بیان کرو، نبی دی ابے دی گل نہ کرو، نبی دے دادے دی گل نہ کرو۔ ارے وہ تو چلے گئے، انہوں نے تو کلمہ نہیں پڑھا، میں نے ادب تے احترام نال پیار نہ زور لوانے خدا دی قسم چنوٹ والے بڑا زور لوانے ہو، انے زور وچ کئی تقریرا ہو جاندیاں جان کے زور لوانے ہو، تہانوں ایویں مال بھی چنگی طرح جا فوت ہو جاوے تے تھلے ڈگے کرسی کو تے میرا سی آکھی ہے وی ڈوگر ساڈے پنڈ ڈگیا سی۔ میں پھر ہاتھ پہ کرنا نہیں ہے غور نہ سن لو، میں نہ جڑے جسم وچ آئے پاک ایدی شادی دی دلیل ہے وے کے دودھ بھائی پانا ہوے نا، دودھ جڑے برتن وچ دودھ پانا ہوے پہلے برتن پاک کریدا ہے، جتھے قرآن رکھنا ہوے پہلے جگہ پاک تلاش کریدی ہے، قرآن رکھے تے پرا جگہ پاک، دودھ رکھے تے برتن پاک۔ یہ کیویں ہو سکدا ہے کہ جیڑیاں ہستیاں وچ اللہ میلاد والے محبوب دا پاک نور رکھیا ہوئے گا، پتہ نہیں ماما دا پاک جسم کتنا پاک ہوئے گا تے بزرگاں دا پاک جسم کتنا پاک ہوئے گا، کیونکہ اسی ادب دی محفل چ بیٹھے ہاں، ساڈا کیتا ادب ہے حضور دے ایک بزرگ دا ذکر لگیا سنا، میں ایسی ہستی دا تذکرہ لگیا کر جنہاں دے جسم وچ میرے نبی دا نور کچھ دیہاڑے تشریف فرما رہے آ، اس پاک ہستی دا نا ہے حضرت بابا عبد المطلب پاک۔ سبحان اللہ، یہ لفظ ذرا تسا مینو دسو تے میں ہن حافظ جی بننا، حافظ جی اے آ لو میں ہن حافظ صاحب بن گیا تے تسی دسو کی نا ہے بابا عبد المطلب پاک۔ بیٹا میں تینوں یہ دس رہا، تو چھوٹا بیٹا ہے تے میرے بیٹے علی رضا جیسا ہے، کوئی بندہ تیرے کولوں پوچھے سرکار کے دادا ابو کا نام بتاؤ، اے نہیں آکھنا کہ عبد المطلب، بلکہ آکھنا بابا جی سیدنا حضرت عبد المطلب پاک۔ جدو پہلے بابا لائے گا، آخر پاک لائے گا، بندیاں نوں پتہ لگ جائے گا کسی ادب والے دا پتر ہے، کسی ادب والے دا شگر دے، کسی ادب والے عقیدے نال تعلق ہے۔ اے نبی دے ماپیاں دا نام رکھا نہ لو، نبی دے ماپیاں دا نام خشکی نال نہ لو، تیرے منہ دے لفظ دسن، تیرے بولی دسے کہ تیرے اندر ادب کٹ کٹ کے بھری ہے۔ میرے نبی دے دادے دا نا جناب سیدنا بابا عبد المطلب پاک۔ سبحان اللہ، میں تا بھائی ممتاز اپنی خیال چ بڑی چنگی تقریر لب کے لیا، میں سوچیا سی
भाई दे जलसे ते करांगा कि फिर भी तेरी मर्जी कोशिश करांगा भाई अग इन्हां नूं लग जाए ते बाकी गिल्लियां लकड़ियां ढेर सारियां बनियां कोई नहीं मैं तरला मारांगा एक गल तू साथी मेरे कोई नहीं लेकिन मैं जिवें सुणावां गल तू मेरे ध्यान कर अज मैं किस तरह नबी दे दादे दी शान पढ़दा मेरे नबी दा दादा डेरेदार बंदा सी ਭੁੱਖਿਆਂ ਨੂੰ ਲੰਗਰ ਖਵਾਉਂਦਾ ਸੀ ਮੇਰੇ ਨਬੀ ਦਾ ਦਾਦਾ ਪਿਆਸਿਆਂ ਨੂੰ ਪਾਣੀ ਪਿਲਾਉਂਦਾ ਸੀ ਮੱਕੇ ਵਿੱਚ ਕਿਸੇ ਦਾ ਝਗੜਾ ਹੋ ਜਾਂਦਾ ਸੀ ਤੇ ਪਰੋਂ ਬਾਬੇ ਅਬਦੁਲ ਮੁਤਲਬ ਦੇ ਡੇਰੇ ਤੇ ਮੁਕਦੀ ਸੀ ਗਲਤੀ ਦੀ ਮਾਫ਼ੀ ਦੇ ਦਿਓ ਮੈਂ ਤੁਹਾਡਾ ਮੌਲਵੀ ਆ ਮੈਨੂੰ ਮਾਫ਼ ਕਰ ਦਿਓ ਮੈਂ ਤਕਰੀਰ ਸ਼ੀਆ 'ਚ ਕਰਾਂ ਤੇ ਪੁੱਠੇ ਹੋ ਜਾਣ ਤੁਸੀਂ ਜਿਹੜੇ ਸੁਣਨੀ ਹੋ ਨਾ ਖਪਾਉਂਦੇ ਬੜੇ ਹੋ ਕਿਸੇ ਆ ਕਹਿੰਦੀ ਮੈਂ ਸੱਜਾਂ ਮੈਂ ਪਾਸੇ ਦੇ ਸੋਨੇ ਵਰਗੀ ਮੈਂ ਸੱਜਣ ਨਹੀਂ ਸੁਣਿਆ ਬੜੇ ਕਪੱਟੇ ਹੋ ਨਾ ਤੁਸੀਂ ਇਲਮ ਤੇ ਬੋਲਦੇ ਹੋ ਨਾ ਨੁਕਤਿਆਂ ਤੇ ਬੋਲਦੇ ਹੋ ਹਜ਼ਰਤ ਸਾਹਿਬ ਕੁਰਾਨ ਪੜ੍ਹਿਆ ਨਹੀਂ ਬੋਲੇ ਮੈਂ ਚੋਟੀ ਦੀਆਂ ਗੱਲਾਂ ਕੀਤੀਆਂ ਨਹੀਂ ਬੋਲੇ ਕਿਹੜੀ ਗੱਲ ਤੇ ਬੋਲੋਗੇ ਬਾਈ ਅੱਲਾਹ ਦੀ ਤੇ ਲੰਮੀਆਂ ਦੀ ਸੁਣ ਲਵਾਂ ਤਾਂ ਬੋਲੋਗੇ ਉਹ ਮੈਂ ਲਾ ਨਿਸ਼ਾਨ ਦਾ ਸੈਯਦ ਦਾ ਗੁਲਾਮ ਹਾਂ ਮੈਂ ਫੇਰ ਬਿਆਨ ਹਾਂ ਮੈਂ ਸੁਰੀਲੇ ਬੰਦਿਆਂ ਦਾ ਇਹਤਰਾਮ ਕਰਨਾ ਸੋਹਰਾਲੇ ਬੰਦਿਆਂ ਦਾ ਅਦਬ ਕਰਨਾ ਔਰ ਇਹ ਕਿਹਾ ਕਰਨਾ ਕਿ ਸਾਡੇ ਅਕੀਦੇ ਸੋਹਰੇ ਸਾਡੀ ਸੁਹਾਬਾ ਨਾਲ ਸੁਰ ਨਬੀ ਦੀਆਂ ਧੀਆਂ ਨਾਲ ਸੁਰ ਪੰਜ ਤਰ ਪਾਕ ਨਾਲ ਸੁਰ ਨਬੀ ਦੇ ਮਾਪਿਆਂ ਨਾਲ ਸੁਰ ਪੰਜਾਂ ਬਾਰਾਂ ਨਾਲ ਸੁਰ ਮੁਹੰਮਦ ਦੇ ਯਾਰਾਂ ਨਾਲ ਸੁਰ ਔਰ ਸਾਡੇ ਵਿੱਚ ਬੇਸੁਰਾ ਬੰਦਾ ਹੈ ਹੀ ਕੋਈ ਨਹੀਂ ਆਖੋ ਸੁਭਾਨ ਅੱਲਾਹ ਇੱਕ ਵਾਰੀ ਆਖੋ ਯਾਰ।